ਤੁਸੀਂ ਸੁਣ ਰਹੇ ਹੋ ਪੁਰਤਗਾਲ ਪੰਜਾਬੀ ਰੇਡੀਓ। ਪਹਿਲਾਂ ਆਪਾਂ ਗੱਲ ਕਰਾਂਗੇ ਪੁਰਤਗਾਲ ਦੀ ਨਹੀਂ, ਯੂਰਪੀਅਨ ਯੂਨੀਅਨ ਦੀ, ਜਿੱਥੇ ਮਾਹੌਲ ਪੂਰਾ ਵੇਵੀ ਬਣਿਆ ਹੋਇਆ। ਵੇਵੀ ਇਸ ਤਰ੍ਹਾਂ ਕਿ ਬਹੁਤ ਸਾਰੀਆਂ ਵੇਵਜ਼ ਆ ਰਹੀਆਂ ਹਨ, ਜਿਨ੍ਹਾਂ ਵਿੱਚੋਂ ਇੱਕ ਲਹਿਰ ਕੰਢੇ ਤੇ ਆ ਗਈ ਹੈ ਤੇ ਕੰਢਾ ਖੋਰਨ ਦੀ ਤਿਆਰੀ ਵਿੱਚ ਹੈ। ਮੈਂ ਗੱਲ ਕਰ ਰਿਹਾ EU ਦੇ ਡਿਪੋਰਟ ਕਰਨ ਵਾਲੇ ਕਾਨੂੰਨ ਦੀ, ਜਿਸ ਨੂੰ ਕਿ ਯੂਰਪੀਅਨ ਯੂਨੀਅਨ ਪਾਰਲੀਮੈਂਟ ਵਿੱਚ ਅਪਰੂਵ ਕਰ ਦਿੱਤਾ ਗਿਆ ਹੈ। ਆਪਾਂ ਅੱਗੇ ਗੱਲ ਕਰੀਏ ਤਾਂ ਯਾਦ ਰੱਖੋ ਕਿ ਅਜੇ ਅਪਰੂਵ ਹੋਇਆ ਪ੍ਰਪੋਜ਼ਲ ਕਾਨੂੰਨ ਨਹੀਂ ਬਣਿਆ। ਇਹ ਕਾਨੂੰਨ ਕਾਫੀ ਸਾਲਾਂ ਤੋਂ ਪੈਂਡਿੰਗ ਸੀ, ਜੋ ਕਿ ਅਪਰੂਵ ਹੋ ਗਿਆ। ਇਸ ਦੇ ਤਹਿਤ ਇਲੀਗਲ ਇਮੀਗ੍ਰਾਂਟਸ ਨੂੰ ਡਿਪੋਰਟ ਕੀਤਾ ਜਾਵੇਗਾ। ਡਿਪੋਰਟ ਤਾਂ ਪਹਿਲਾਂ ਵੀ ਕੀਤਾ ਜਾਂਦਾ ਹੈ, ਪਰ ਇਹ ਪ੍ਰਕਿਰਿਆ ਹੋਰ ਤੇਜ਼ ਹੋ ਜਾਵੇਗੀ। ਜੇਕਰ ਤੁਹਾਡੀ ਅਸਾਲਮ ਰੱਦ ਹੋ ਗਈ ਹੈ ਜਾਂ ਤੁਸੀਂ ਇਲੀਗਲ ਕੰਮ ਕਰਦੇ ਹੋ ਤਾਂ ਤੁਹਾਨੂੰ ਡਿਪੋਰਟ ਕਰ ਦਿੱਤਾ ਜਾਵੇਗਾ। ਜੇਕਰ ਤੁਸੀਂ ਯੂਰਪ ਵਿੱਚ ਕਿਸੇ ਵੀ ਤਰ੍ਹਾਂ ਦੀ 420 ਕਰਦੇ ਫੜੇ ਜਾਂਦੇ ਹੋ, ਜਿੱਦਾਂ ਅਕਸਰ ਲੋਕ ਕਰਦੇ ਹਨ ਕਿ ਇੱਕ ਦੇਸ਼ ਦੀ ਅਸਾਲਮ ਲੈ ਲਈ ਤੇ ਹੋਰ ਦੇਸ਼ ਦਾ ਕਾਰਡ ਲੈ ਲਿਆ, ਉਹਨਾਂ ਲੋਕਾਂ ਤੇ ਵੀ ਤਲਵਾਰ ਲਟਕ ਸਕਦੀ ਹੈ। ਇਸ ਕਾਨੂੰਨ ਤਹਿਤ ਜ਼ਰੂਰੀ ਨਹੀਂ ਕਿ ਤੁਹਾਨੂੰ ਤੁਹਾਡੀ ਕੰਟਰੀ ਹੀ ਡਿਪੋਰਟ ਕੀਤਾ ਜਾਵੇ, ਤੁਹਾਨੂੰ ਤੀਸਰੀ ਕੰਟਰੀ ਵੀ ਡਿਪੋਰਟ ਕੀਤਾ ਜਾ ਸਕਦਾ ਹੈ ਜਾਂ ਅਸਾਲਮ ਦੇ ਕੇ ਦੂਸਰੀ ਕੰਟਰੀ ਵੀ ਭੇਜਿਆ ਜਾ ਸਕਦਾ ਹੈ। ਇਸ ਕਾਨੂੰਨ ਦੇ ਬਹੁਤ ਸਾਰੇ ਹਿੱਸੇ ਅਜੇ ਅਪਰੂਵ ਹੋਣੇ ਬਾਕੀ ਹਨ। ਬਹੁਤ ਸਾਰੇ ਪਾਰਲੀਮੈਂਟ ਮੈਂਬਰ ਇਸ ਕਾਨੂੰਨ ਦੇ ਖਿਲਾਫ ਵੀ ਭੁਗਤੇ ਹਨ। ਉਹਨਾਂ ਦਾ ਕਹਿਣਾ ਹੈ ਕਿ ਡਿਪੋਰਟ ਕਰਨ ਉੱਪਰ ਆਉਣ ਵਾਲੇ ਖਰਚੇ ਨਾਲ ਯੂਰਪੀਅਨ ਯੂਨੀਅਨ ਤੇ ਬਰਡਨ ਵਧੇਗਾ। ਜਿਹੜੇ ਗਰੁੱਪਾਂ ਵੱਲੋਂ ਇਹ ਪ੍ਰਪੋਜ਼ਲ ਪਾਸ ਕਰਵਾਇਆ ਗਿਆ ਹੈ, ਉਹਨਾਂ ਮੁਤਾਬਕ ਇਲੀਗਲ ਇਮੀਗ੍ਰੇਸ਼ਨ ਨੂੰ ਰੋਕਣਾ ਬਹੁਤ ਜ਼ਰੂਰੀ ਹੈ। ਜੇਕਰ ਕਿਸੇ ਦੀ ਵੀ ਅਸਾਲਮ ਜਾਂ ਪੇਪਰ ਰੱਦ ਹੁੰਦੇ ਹਨ, ਉਸ ਨੂੰ 1 ਮਹੀਨੇ ਵਿੱਚ ਕੰਟਰੀ ਛੱਡਣ ਲਈ ਕਿਹਾ ਜਾਂਦਾ ਹੈ। ਉਹ ਬੰਦਾ ਕੀ ਕਰਦਾ? ਯੂਰਪ ਦੀ ਕਿਸੇ ਦੂਸਰੀ ਕੰਟਰੀ ਵਿੱਚ ਜਾ ਕੇ ਕੰਮ ਕਰਨ ਜਾਂ ਰਹਿਣ ਲੱਗ ਜਾਂਦਾ ਹੈ। ਕੁਝ ਮੈਂਬਰਾਂ ਮੁਤਾਬਕ ਇਹ ਯੂਰਪ ਦੇ ਖੁੱਲ੍ਹੇ ਹੋਏ ਬਾਰਡਰਾਂ ਦੀ ਦੁਰਵਰਤੋਂ ਹੈ। ਗੱਲਾਂ ਬਹੁਤ ਸਾਰੀਆਂ ਹੋ ਰਹੀਆਂ ਹਨ। ਇੱਕ ਧੜਾ ਯੂਰਪੀਅਨ ਯੂਨੀਅਨ ਦੇ ਬਾਰਡਰਾਂ 'ਤੇ ਚੈਕਿੰਗ ਸ਼ੁਰੂ ਕਰਨ ਦੀ ਵੀ ਗੱਲ ਕਰ ਰਿਹਾ ਹੈ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਪੂਰੀ ਦੁਨੀਆ ਵਿੱਚ ਹੀ ਇੱਕ ਐਂਟੀ ਇਮੀਗ੍ਰਾਂਟਸ ਲਹਿਰ ਚੱਲੀ ਹੋਈ ਹੈ ਤੇ ਇਹ ਲਹਿਰ ਯੂਰਪ ਅਤੇ ਯੂਰਪੀਅਨ ਯੂਨੀਅਨ ਤੱਕ ਵੀ ਪਹੁੰਚ ਚੁੱਕੀ ਹੈ। ਇਸ ਦੇ ਤਹਿਤ ਆਉਣ ਵਾਲੇ ਸਮੇਂ ਵਿੱਚ ਹੋਰ ਸਖਤ ਫੈਸਲੇ ਵੀ ਲਏ ਜਾਣਗੇ। ਸੋ ਕੋਸ਼ਿਸ਼ ਕਰੋ ਕਿ 2 ਨੰਬਰੀ ਤੋਂ ਬਚੋ, ਪੇਪਰ ਬਣਵਾ ਲਓ ਜਿੱਥੇ ਵੀ ਬਣਦੇ ਨੇ। ਹੁਣ ਜੇ ਇਸ ਚੀਜ਼ ਦਾ ਰਾਜਨੀਤਿਕ ਪੱਖ ਦੇਖੀਏ ਤਾਂ ਰਾਜਨੀਤੀ ਕਿੱਦਾਂ ਚੱਲਦੀ ਹੈ। ਰਾਜਨੀਤੀ ਨੇ ਚੰਗੇ ਅਤੇ ਮਾੜੇ ਦੋਵਾਂ ਪੱਖਾਂ ਤੋਂ ਆਪਣਾ ਫਾਇਦਾ ਲੈਣਾ ਹੁੰਦਾ ਹੈ। ਇੱਥੇ ਕਮਾਲ ਦੀ ਗੱਲ ਇਹ ਹੈ ਕਿ ਚੰਗੇ ਨੂੰ ਮਾੜਾ ਅਤੇ ਮਾੜੇ ਨੂੰ ਚੰਗਾ ਵੀ ਰਾਜਨੀਤੀ ਹੀ ਬਣਾਉਂਦੀ ਹੈ। ਮੈਂ ਪਹਿਲਾਂ ਵੀ ਕਹਿਣਾ ਹੁੰਦਾ ਕਿ ਯੂਰਪ ਦੀ ਰਾਜਨੀਤੀ ਨੇ ਪਹਿਲਾਂ ਇਮੀਗ੍ਰਾਂਟਸ ਨੂੰ ਯੂਰਪ ਲਈ ਸੋਨੇ ਦੀ ਚਿੜੀ ਦਿਖਾ ਕੇ ਵੋਟਾਂ ਲਈਆਂ ਸੀ ਅਤੇ ਹੁਣ ਇਮੀਗ੍ਰਾਂਟਸ ਨੂੰ ਕਾਲਾ ਕਾਂ ਦਿਖਾ ਕੇ ਵੋਟਾਂ ਲੈ ਰਿਹਾ। ਹੋਰ ਸੌਖਾ ਕਰ ਦਿੰਨਾ, ਯੂਰਪ ਦਾ ਸਾਰਾ ਲੈਫਟ ਵਿੰਗ ਇਮੀਗ੍ਰਾਂਟਸ ਦੀ ਹੱਕ ਵਿੱਚ ਗੱਲ ਕਰਦਾ ਤੇ ਵੋਟਾਂ ਲੈਂਦਾ, ਤੇ ਰਾਈਟ ਵਿੰਗ ਜਾਂ ਫਾਰ ਰਾਈਟ ਖਿਲਾਫ ਗੱਲ ਕਰਕੇ ਵੋਟਾਂ ਲੈਂਦਾ। ਯੂਰਪ ਵਿੱਚ ਫਾਰ ਰਾਈਟ ਪਾਰਟੀਆਂ ਦਾ ਉਭਾਰ ਇਸੇ ਕੜੀ ਦਾ ਹਿੱਸਾ ਹੈ। ਇਮੀਗ੍ਰਾਂਟਸ ਨੂੰ ਫਾਰ ਰਾਈਟ ਐਸਿਡ ਦੇ ਤੌਰ ਤੇ ਵਰਤ ਰਹੇ ਹਨ, ਜੋ ਦਾ ਉਹਨਾਂ ਦੇ ਕੰਮ ਵੀ ਆ ਰਿਹਾ। ਸੋ ਕੋਸ਼ਿਸ਼ ਕਰੋ ਇਸ ਕੰਢੇ ਖੋਰਨ ਵਾਲੀ ਆਈ ਲਹਿਰ ਤੋਂ ਬਚੋ, ਕਿਤੇ ਐਵੇਂ ਹੀ ਵੇਵੀ ਮਾਹੌਲ ਦੇ ਧੱਕੇ ਨਾ ਚੜ ਜਾਇਓ। ਪੁਰਤਗਾਲ ਪਾਰਲੀਮੈਂਟ ਵਿੱਚ ਇੱਕ ਪਟੀਸ਼ਨ ਪਾਈ ਗਈ ਸੀ ਕਿ ਨੈਸ਼ਨੈਲਿਟੀ ਅਪਲਾਈ ਪੇਪਰ ਐਂਟਰੀ ਤੋਂ ਹੋਣੀ ਚਾਹੀਦੀ ਹੈ ਜਾਂ ਪਹਿਲੇ ਕਾਰਡ ਤੋਂ। ਇੱਕ ਬ੍ਰਾਜ਼ੀਲੀ ਵਕੀਲ ਵੱਲੋਂ 7500 ਤੋਂ ਜ਼ਿਆਦਾ ਸਾਈਨ ਕਰਵਾਏ ਗਏ ਸੀ ਅਤੇ ਇਸ ਪਾਰਲੀਮੈਂਟ ਵਿੱਚ ਬਹਿਸ ਕਰਵਾਉਣ ਲਈ ਕਿਹਾ ਗਿਆ ਸੀ। ਇਹਦੇ ਨਾਲ ਦੀਆਂ 2 ਹੋਰ ਪਟੀਸ਼ਨਾਂ ਪਾਈਆਂ ਗਈਆਂ ਸਨ। ਹੁਣ 1 ਅਪ੍ਰੈਲ 2026 ਨੂੰ ਪਾਰਲੀਮੈਂਟ ਵਿੱਚ ਇਸ ਉੱਪਰ ਡਿਸਕਸ਼ਨ ਹੋਣ ਜਾ ਰਹੀ ਹੈ। ਇਹਨਾਂ ਵਿੱਚ ਇੱਕ ਪਟੀਸ਼ਨ ਹੋਰ ਸੀ ਕਿ ਨੈਸ਼ਨੈਲਿਟੀ ਮਿਲਣ ਵਿੱਚ 2 ਸਾਲ ਤੋਂ ਜ਼ਿਆਦਾ ਸਮਾਂ ਕਿਉਂ ਲੱਗ ਰਿਹਾ ਹੈ। ਇਸ ਉੱਪਰ ਵੀ ਡਿਸਕਸ ਹੋ ਸਕਦੀ ਹੈ। ਹੁਣ ਜੇ ਆਪਾਂ ਇਹ ਗੱਲ ਕਰੀਏ ਕਿ ਨੈਸ਼ਨੈਲਿਟੀ ਪੇਪਰ ਇੰਟਰ ਕਰਨ ਤੋਂ ਅਪਲਾਈ ਹੋ ਰਹੀ ਹੈ, ਬਹੁਤ ਸਾਰੇ ਲੋਕਾਂ ਨੇ ਕੀਤੀਆਂ ਹਨ, ਪਰ ਅਜੇ ਤੱਕ ਕਿਸੇ ਦੀ ਨੈਸ਼ਨੈਲਿਟੀ ਆਈ ਨਹੀਂ। ਸੋ ਇੱਥੇ ਬਹੁਤ ਵੱਡੀ ਕਨਫਿਊਜ਼ਨ ਬਣੀ ਹੋਈ ਹੈ, ਕਿਉਂਕਿ ਕਾਨੂੰਨ ਕਹਿੰਦੇ ਹਨ ਕਿ ਤੁਸੀਂ ਨੈਸ਼ਨੈਲਿਟੀ ਅਪਲਾਈ ਸਮੇਂ ਤੋਂ ਪਹਿਲਾਂ ਵੀ ਕਰ ਸਕਦੇ ਹੋ। PS ਪਾਰਟੀ ਵੱਲੋਂ ਇਹ ਕਾਨੂੰਨ ਪਾਸ ਕੀਤਾ ਗਿਆ ਸੀ ਕਿ ਪੇਪਰ ਇੰਟਰ ਹੋਣ ਤੋਂ ਤੁਸੀਂ ਨੈਸ਼ਨੈਲਿਟੀ ਅਪਲਾਈ ਕਰ ਸਕਦੇ ਹੋ, ਪਰ ਜਿਨ੍ਹਾਂ ਨੇ ਕੀਤੀਆਂ ਹਨ ਉਹਨਾਂ ਵਿੱਚੋਂ ਕਿਸੇ ਨੂੰ ਵੀ ਅਜੇ ਨੈਸ਼ਨੈਲਿਟੀ ਨਹੀਂ ਮਿਲੀ। ਜੇ ਕਿਸੇ ਨੂੰ ਮਿਲੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ। ਸੋ ਵਕੀਲ ਵੀ 605 ਵਿੱਚ ਹਨ
ਕਿ ਇਹ ਕਾਨੂੰਨ ਨੂੰ ਮੰਨਿਆ ਜਾ ਰਿਹਾ ਹੈ ਜਾਂ ਨਹੀਂ। 1 ਅਪ੍ਰੈਲ ਨੂੰ ਇਸ ਉੱਪਰ ਸਰਕਾਰ ਕੋਈ ਜਵਾਬ ਜ਼ਰੂਰ ਦੇਵੇਗੀ। ਵੱਡੀ ਅਪਡੇਟ ਇੱਕ ਹੋਰ ਵੀ ਹੈ ਕਿ ਨੈਸ਼ਨਲਟੀ ਵਾਲਾ ਕਾਨੂੰਨ, ਜਿਸ ਰਾਹੀਂ ਨੈਸ਼ਨਲਟੀ ਦਾ ਟਾਈਮ ਅਤੇ ਹੋਰ ਚੀਜ਼ਾਂ ਬਦਲੀਆਂ ਜਾਣਗੀਆਂ, 1 ਅਪ੍ਰੈਲ ਨੂੰ ਉਸ ਕਾਨੂੰਨ ਨੂੰ ਵੀ ਪਾਰਲੀਮੈਂਟ ਵਿੱਚ ਲਿਆਂਦਾ ਜਾ ਰਿਹਾ। ਸੋ 1 ਅਪ੍ਰੈਲ ਬਹੁਤ ਵੱਡਾ ਦਿਨ ਹੋਣ ਵਾਲਾ। ਦੇਖਦੇ ਹਾਂ ਸਰਕਾਰ ਅਪ੍ਰੈਲ ਫੂਲ ਕਿਵੇਂ ਬਣਾਉਂਦੀ ਹੈ। ਪੁਰਤਗਾਲ ਦੇ ਏਅਰਪੋਰਟਾਂ ਤੇ ਯੂਰਪੀਅਨ ਕੰਟਰੀਆਂ ਵਿੱਚੋਂ ਆਉਣ ਵਾਲੀਆਂ ਫਲਾਈਟਾਂ ਤੋਂ ਉਤਰਨ ਵਾਲੇ ਲੋਕਾਂ ਨੂੰ ਪੁਲਿਸ ਵੱਲੋਂ ਚੈੱਕ ਕੀਤਾ ਜਾ ਰਿਹਾ ਹੈ। ਪਹਿਲਾਂ ਇਹ ਕੰਮ ਜਰਮਨ, ਹਾਲੈਂਡ ਵਰਗੀਆਂ ਕੰਟਰੀਆਂ ਵਿੱਚ ਹੁੰਦਾ ਸੀ, ਪਰ ਹੁਣ ਇਹ ਕੰਮ ਪੁਰਤਗਾਲ ਵਿੱਚ ਵੀ ਸ਼ੁਰੂ ਹੋ ਗਿਆ। ਸੋ ਕਿਸੇ ਵੀ ਅਨਵੈਲਿਡ ਡਾਕੂਮੈਂਟ ਜਾਂ ਬਿਨਾਂ ਯੂਰਪੀਅਨ ਡਾਕੂਮੈਂਟ ਦੇ ਪੁਰਤਗਾਲ ਆਉਣ ਵਾਲੀਆਂ ਡੋਮੈਸਟਿਕ ਫਲਾਈਟਾਂ ਵਿੱਚ ਸਫ਼ਰ ਨਾ ਕਰੋ। ਤੁਹਾਨੂੰ ਰੋਕ ਕੇ ਪੁੱਛਗਿੱਛ ਕੀਤੀ ਜਾ ਸਕਦੀ ਹੈ। ਜੇਕਰ ਤੁਸੀਂ ਬਿਨਾਂ ਡਾਕੂਮੈਂਟ ਤੋਂ ਪਾਏ ਜਾਂਦੇ ਹੋ ਤਾਂ ਤੁਹਾਡੇ ਤੇ ਕਾਰਵਾਈ ਹੋ ਸਕਦੀ ਹੈ। ਨੈਸ਼ਨਲਟੀ ਦੀ ਗੱਲ ਕਰੀਏ ਤਾਂ ਦੁਬਾਰਾ ਤੋਂ ਲੋਕਾਂ ਨੂੰ ਲੈਂਗੁਏਜ ਸਰਟੀਫਿਕੇਟ ਨਕਲੀ ਹੋਣ ਦੇ ਵਾਲ ਆਉਣੇ ਸ਼ੁਰੂ ਹੋ ਗਏ ਹਨ। ਬੜਾ ਰੌਲਾ ਪਾਇਆ ਸੀ ਆਪਾਂ ਪਹਿਲਾਂ ਕਿ ਇਹ ਕੰਮ ਨਾ ਕਰੋ, ਪਰ ਕੁਝ ਲੋਕ ਉਹ ਨੇ ਜੋ ਇਹ ਗੱਲ ਨਹੀਂ ਸਮਝਦੇ ਅਤੇ ਉਹਨਾਂ ਨੂੰ ਲੱਗਦਾ ਹੈ ਕਿ ਪੁਰਤਗਾਲ ਸਿਸਟਮ ਜ਼ੀਰੋ ਹੈ ਅਤੇ ਬਸ ਆਪਾਂ ਦੂਸਰੇ ਦੇਸ਼ਾਂ ਵਿੱਚ ਰਹਿ ਕੇ ਨੈਸ਼ਨਲਟੀ ਲੈ ਲਵਾਂਗੇ, ਪਰ ਇੱਦਾਂ ਨਹੀਂ ਹੋਣਾ। ਵੱਡੀ ਗੱਲ ਦੱਸਾਂ ਤਾਂ 1-2 ਬੰਦਿਆਂ ਨੂੰ ਕੋਰਟ ਵਿੱਚ ਜੱਜ ਦੇ ਸਾਹਮਣੇ ਸੱਦਿਆ ਗਿਆ। ਪਤਾ ਨਹੀਂ ਕਿਉਂ ਆਪਾਂ ਲੋਕ ਇਹ ਗੱਲਾਂ ਅਜੇ ਤੱਕ ਵੀ ਨਹੀਂ ਸਮਝ ਰਹੇ ਕਿ ਹਰੇਕ ਚੀਜ਼ ਬਦਲ ਚੁੱਕੀ ਹੈ। ਬੇਸ਼ੱਕ ਤੁਸੀਂ ਕਿਸੇ ਤਰ੍ਹਾਂ ਵੀ ਸਰਟੀਫਿਕੇਟ ਬਣਾਓ, ਪਰ ਠੀਕ ਤਾਂ ਬਣਾਓ, A2 ਵਾਲਾ। ਇਸ ਬਾਰੇ ਆਪਣੇ ਚੈਨਲ ਤੇ ਡਿਟੇਲ ਵਿੱਚ ਵੀਡੀਓ ਹੈ ਕਿ ਕਿਹੜਾ ਸਰਟੀਫਿਕੇਟ ਲੱਗਦਾ, ਉਸ ਨੂੰ ਦੇਖੋ ਤੇ ਗਲਤੀ ਨਾ ਕਰੋ। ਬੱਚਿਆਂ ਲਈ ਸੋਸ਼ਲ ਮੀਡੀਆ ਬੈਨ ਕਰਨ ਦੇ ਮਾਮਲੇ ਵਿੱਚ ਹੁਣ ਆਸਟਰੀਆ ਨੇ ਵੀ 14 ਸਾਲ ਤੱਕ ਦੇ ਬੱਚਿਆਂ ਲਈ ਸੋਸ਼ਲ ਮੀਡੀਆ ਬੈਨ ਕਰ ਦਿੱਤਾ ਹੈ। ਇਕੱਲੇ ਇੱਕ ਦੇਸ਼ ਵਿੱਚ ਹੀ ਨਹੀਂ, ਹਰੇਕ ਦੇਸ਼ ਵਿੱਚ ਸੋਸ਼ਲ ਮੀਡੀਆ ਬੱਚਿਆਂ ਲਈ ਇੱਕ ਬਿਮਾਰੀ ਬਣਿਆ ਹੋਇਆ। ਬੱਚਿਆਂ ਦੀ ਦਿਮਾਗੀ ਗਰੋਥ ਰੁਕੀ ਹੋਈ ਹੈ। ਸੋਸ਼ਲ ਮੀਡੀਆ ਰਾਹੀਂ ਬੱਚਿਆਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ। ਇਸ ਤੋਂ ਪਹਿਲਾਂ ਪੁਰਤਗਾਲ ਵੱਲੋਂ ਫਰਵਰੀ ਮਹੀਨੇ ਵਿੱਚ ਪਾਰਲੀਮੈਂਟ ਵਿੱਚ ਇੱਕ ਪ੍ਰਪੋਜ਼ਲ ਅਪਰੂਵ ਕੀਤਾ ਗਿਆ ਸੀ, ਜਿਸ ਰਾਹੀਂ ਸਰਕਾਰ 16 ਸਾਲ ਤੱਕ ਦੇ ਬੱਚਿਆਂ ਤੇ ਬੈਨ ਲਗਾਉਣ ਜਾ ਰਹੀ ਹੈ। 13 ਸਾਲ ਦੇ ਬੱਚਿਆਂ ਤੱਕ ਮੁਕੰਮਲ ਬੈਨ ਰਹੇਗਾ। 13 ਤੋਂ 16 ਸਾਲ ਤੱਕ ਦੇ ਮਾਂ-ਬਾਪ ਦੀ ਮਰਜ਼ੀ ਨਾਲ ਵਰਤ ਸਕਣਗੇ। ਬੈਂਕ ਆਫ ਪੁਰਤਗਾਲ ਦੀ ਇੱਕ ਤਾਜ਼ੀ ਆਈ ਰਿਪੋਰਟ ਬਾਰੇ ਗੱਲ ਕਰੀਏ ਤਾਂ ਬੈਂਕ ਆਫ ਪੁਰਤਗਾਲ ਮੁਤਾਬਕ ਸਾਲ 2023-24 ਦੇ ਮੁਕਾਬਲੇ 2025 ਵਿੱਚ ਇਮੀਗ੍ਰਾਂਟਸ ਦੀ ਸੋਸ਼ਲ ਸਿਕਿਉਰਿਟੀ ਵਿੱਚ ਰਜਿਸਟਰ ਹੋਣ ਦੀ ਦਰ ਘਟੀ ਹੈ। ਭਾਵ ਕਿ ਇਮੀਗ੍ਰਾਂਟਸ ਦੇ 23-24 ਨਾਲੋਂ 25 ਵਿੱਚ ਵਰਕ ਕੰਟਰੈਕਟ ਘੱਟ ਲੱਗੇ ਹਨ। ਇਸ ਦਾ ਕਾਰਨ ਇਮੀਗ੍ਰੇਸ਼ਨ ਲਾਅ ਸਟ੍ਰਿਕਟ ਹੋਣਾ ਹੈ। ਬਾਕੀ ਉਹਨਾਂ ਨੇ ਬਹੁਤ ਸਾਰੇ ਡਾਟੇ ਦਿੱਤੇ ਹਨ ਜਿਹਦੇ ਵਿੱਚ ਇਹ ਦਿਖਾਇਆ ਗਿਆ ਹੈ ਕਿ ਫਿਲਹਾਲ ਤਾਂ ਕੰਟਰੀ ਦੀ ਗਰੋਥ ਠੀਕ ਹੈ, ਪਰ ਇਮੀਗ੍ਰਾਂਟਸ ਦੀ ਘਟ ਰਹੀ ਗਿਣਤੀ ਕਰਕੇ ਆਉਣ ਵਾਲੇ ਸਾਲਾਂ ਵਿੱਚ ਪੁਰਤਗਾਲ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸਰਕਾਰ ਨੂੰ ਇਸ ਮਸਲੇ ਵੱਲ ਧਿਆਨ ਦੇਣਾ ਚਾਹੀਦਾ। ਮੇਰਾ ਓਪੀਨੀਅਨ ਇੱਥੇ ਇਹ ਹੈ ਕਿ ਸਰਕਾਰ ਨੇ ਜਿਹੜਾ ਵਿਆ ਵੈਰਦ ਪਰਮਿਟ ਬਣਾਇਆ ਸੀ ਉਹਦੇ ਉੱਪਰ ਬੰਦੇ ਆ ਤਾਂ ਰਹੇ ਹਨ, ਪਰ ਬਹੁਤ ਘੱਟ। ਸੋ ਸਰਕਾਰ ਨੂੰ ਕੁਝ ਸਮੇਂ ਲਈ ਪੇਪਰ ਖੋਲ੍ਹ ਲੈਣੇ ਚਾਹੀਦੇ ਹਨ। ਮੈਂ ਇਹ ਕਿਉਂ ਕਹਿ ਰਿਹਾ ਹਾਂ? 5 ਲੱਖ ਤੋਂ ਉੱਪਰ ਬੰਦਾ ਹੈ ਜਿਸ ਦੀ ਨੈਸ਼ਨਲਟੀ ਅਪਲਾਈ ਹੈ। ਜਿਸ ਦਿਨ ਉਹਨਾਂ ਨੂੰ ਨੈਸ਼ਨਲਟੀ ਮਿਲੀ ਉਹਦੇ ਵਿੱਚੋਂ 50,000 ਬੰਦਾ ਵੀ ਪੁਰਤਗਾਲ ਵਿੱਚ ਨਹੀਂ ਰਹਿ ਜਾਣਾ। ਸੋ ਆਉਣ ਵਾਲੇ ਟਾਈਮ ਵਿੱਚ ਹਰੇਕ ਸੈਕਟਰ ਵਿੱਚ ਬਹੁਤ ਵੱਡੀ ਲੇਬਰ ਸ਼ੋਰਟੇਜ ਹੋਣ ਵਾਲੀ ਹੈ। ਸੋ ਲੇਬਰ ਸੰਕਟ ਆਵੇ ਉਸ ਤੋਂ ਪਹਿਲਾਂ ਪੁਰਤਗਾਲ ਨੂੰ ਇਸ ਚੀਜ਼ ਬਾਰੇ ਸੋਚ ਲੈਣਾ ਚਾਹੀਦਾ। ਦੂਜਾ, ਜ਼ਿਆਦਾਤਰ ਆਬਾਦੀ ਬੁੱਢੀ ਹੋ ਚੁੱਕੀ ਹੈ। ਉਹਨਾਂ ਨੂੰ ਪੈਨਸ਼ਨਾਂ ਕਿੱਥੋਂ ਦੇਣੀਆਂ ਨੇ? ਆਸ ਹੈ ਸਰਕਾਰ ਜਲਦੀ ਇਸ ਬਾਰੇ ਸੋਚੇਗੀ। ਸਾਰੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇ ਕੇ ਜਾਓ। ਅਫਵਾਹਾਂ ਤੋਂ ਬਚੋ। ਪੰਜਾਬੀ ਬੋਲੀ ਜ਼ਿੰਦਾਬਾਦ।